बिस्मिल्लाहिर्रहमानिर्रहीम। मेरे वालों मेरे देखने वाले सारे भैन भरावान अस्सलामुअलैकुम। मेरी दुआ अल्लाह ताला थानू खुश रखे, आबाद रखे, थोड़े सारे दुख तकलीफा दूर करे, सदा हंसते रहो तो मुस्कुराते रहो। इस दुआ के नाल अज की वीडियो शुरू करते हैं। वीडियो शुरू करने तो पहले साड़ी रिक्वेस्ट, अगर तुम साडे चैनल में सबसक्राइब नहीं किया तो सबसक्राइब कर लो, बैल के बटन भी जरूर दबायो ताकि साड़ी हर आने वाली वीडियो का नोटिफिकेशन थानू हर वक्त मिलता रहे। तो अज की वीडियो शुरू करते हैं। अच्छा जी, सुबह सुबह का टाइम आ, मैं चाय चुए बनाई आ, मधानी लगाई आ, तो दुध रिड़किया वा, तो हजे गीन कालने वाला वा, तो बच्चों उठाया वा, बच्चे गए मूँह धोन ताकि अज उन्होंने रस भी खत्म हो गया। उन्होंने पापा ने अज जाना वा बाजार, तो उन्होंने पापा ने कहूँगी कि मोइज़ वास्ते जा तो तुसी रस ले आयो या केक ले आयो, ताकि मोइज़ सुबह सुबह ना पराठा खाना ना अच्छा नहीं समझता है। तो दही मैं वैसे वो वास्ते रखिया वा, तो दही नाल मैं क्या अज बेटा तुसी पराठा ही खा लियो, तो जवेद नूं कहनी आ फिर उन्हें ले आणगे रस ले आणगे। खत्म हो गए उन्होंने, तो सुबह सुबह उहदी इही रूटीन आ कि उन्हें ना हल्का फुल्का नाश्ता करके जाना हुंदा वा। हिबा बेटी भी कर लैंदी आ, फिर नाल लगदा रस ही खा लैंदी वह भी। तो बच्चे उधर आ, मैं बस नाश्ता बना लगी सी, तो कहती सी भाभी मैं बच्चों भी बना दिनी हाँ। मैं चलो ठीक आ, तो वह नाश्ता बनाती पी है, तो मैं ना बच्चों ना नाश्ता करवा ला। अगला जो भी सीन होया मैं अपने देखने वाले भैन भाइयों नाल भी शेयर करूँगी। अच्छा, सुबह सुबह का टाइम आ, तो मोइज़ बेटे की तैयारी हो रही है, तो मैं भी चला चौका, तो मैं भी तैयारी कर ली। अस जो कोई समान मंगा तो थोड़ा बहुत दस दो, तो राती पानी की वारी भी आ, तो मैं जल्दी जाना, चलो थोड़ा बहुत समान ले आऊँगा। हाँ, मैं अपनी बेटी दिया बुक ले आऊँगा। जो थोड़ा बहुत समान है वो ले आऊँगा। कौन चीज खाने वास्ते कौन चीज लेनी? वो खाने वाले थोड़ी होंगे। चलो ठीक। अच्छा, तुसी बेकरी तो लेके आए हो साबत धनिया। ते एक पैकेट साबत धनिया जीरे दा। चलो ठीक है। कल तो मैंने काफी सारे आहो याद आ गया। जीरा ले आंदा जू मैं पहला ना। मिर्चा टमाटर। चलो वो भी ले आऊंगा। मिर्चा टमाटर और अदरक। चलो सही। ते और कोई सब्जी वगैरह जेडी तो खानी हुई ले आए। जेडी तो तुहानू चंगी लगे। चलो सही। हाँ जी। चलो तैयारी कर लो। खाने वास्ते कोई चीज सुबह सुबह जो फिर चलो भी लिया। मैं कहना सेब तो ना ही लेके आवा, फिर पेट दर्द करता। पापा जी रस और कुछ पापा केले खाने के लेके आवा। रस बोल रस तो ले आ दूंगा, केले भी ले आता। चलो ठीक है। जवेद और फियाज भाई बाजार गए सी ते हुने ही आया। बड़ी औखी करनी है अग्गी दी बात ही नहीं करो ले के छोटे तो लाती सी नहीं लाती थोड़ा किलो। मैं क्या सी इथों ले लांगे किसी किसी दुकान तो ला के आए हैं करके ला के हाँ जी। वो तो थोड़ी गल ठीक है। अच्छा, तो कान कि मिले? 100 रुपए किलो। 100 रुपए किलो? किन्ने किलो? 5 किलो ले आया, पता नहीं पूरा आता नहीं होता। अच्छा, हिबा दी बुक ला के आए हैं। आ गोभी तुसी ला के आए? हाँ। इन्नी 100 रुपए की ढाई की गोभी की करनी सी? हमारे सारे पका लेंगे कटी गोभी मिर्च आलू पकड़ो सो अलग जस मां ले आया सारा जड़ा पूरी देख दी पूरी देख दी ले थोड़ा जा ला लेंगे यार फिर और दोबारा ला लेंगे। चलो ਤੁਸੀਂ ਤੇ ਪੂਰੀ ਦੇਖ ਦੀ ਲਿਆ ਆ ਗੋਭੀ ਨਹੀਂ ਆ ਕੇ ਜਿਹੜਾ ਸਮਾਨ ਤੁਹਾਨੂੰ ਦੱਸਿਆ ਮੈਂ ਸਾਰਾ ਲੈਣਾ ਤੇ ਬਾਕੀ ਮੈਂ ਕਿ ਥੋੜੀ ਜਿਹੀ ਛੱਡ ਜਾਣਾ ਸਮਾਨ ਜ਼ਿਆਦਾ ਸੀ ਤੇ ਮੈਂ ਲਿਆਂਦਾ ਨਹੀਂ ਇਹ ਦੀਵਾਰ ਵੀ ਬੜਾ ਤੰਗ ਕਰਦੀ। ਅੱਛਾ ਚਲੋ ਰੱਖੋ ਮੈਂ ਦੇਖ ਲੈਣੀ ਕਿਹੜਾ ਕਿਹੜਾ ਸਮਾਨ ਆ। ਲਾਈਟਾਂ ਆਨ ਕਰੋ
ਬੱਚਿਆਂ ਦੀਆਂ ਕਿਹੜੀ ਕਿਹੜੀ ਚੀਜ਼ ਲੈ ਕੇ ਆਉਂਦੀ ਹੈ? ਬੱਚੇ ਮੈਨੂੰ ਕਹਿੰਦੇ ਪਾਪਾ ਕੇਲੇ ਲੈ ਆਇਓ, ਹੋਰ ਆਇਆ ਹੋਰ ਤੇ ਮੈਂ ਕੁਛ ਨਹੀਂ ਲਿਆ। ਆਹ ਦੇਖ ਲਓ ਇਹ ਬੜਾ ਸਮਾਨ ਜਿਹੜਾ ਮੈਂ ਬੜਾ ਦੇਖਦੀ ਮੈਂ ਬੈਠ ਕੇ। ਰਸ ਤੁਸੀਂ ਦੋ ਪੈਕਟ ਲਿਆ, ਇੱਕ ਪੈਕਟ ਲਿਆ ਹੁੰਦੇ? ਮੈਂ ਦੋ ਲਿਆ ਵਾਂ, ਥੋੜੇ ਦਿਨਾਂ ਤੋਂ ਬਾਅਦ ਖਤਮ ਹੋ ਜਾਂਦੇ, ਚਲੋ ਦੋ ਲੈ ਜਾਂਦਾ। ਪਤਾ ਕੀ ਆ, ਪੈ ਪੈ ਨਾ ਇਹ ਖਰਾਬ ਹੋ ਜਾਂਦੇ ਆ, ਸਲਾਦ ਚੜ ਜਾਂਦੀ ਆ। ਫਿਰ ਮੋਜ ਦਰਦਾ ਨਾ ਸ਼ੌਕ ਨਾਲ ਖਾਂਦੇ ਹੀ ਰਸਾ ਤੇ ਹਿਪਾ ਪੇਟੀ ਵੀ ਖਾਂਦੀ ਆ, ਇਸ ਲਈ ਫਿਰ ਤਾਜ਼ੇ ਤਾਜ਼ੇ ਹੋਣ ਨਾ। ਉੱਥੇ ਵੀ ਤਾਂ ਇਸ ਤਰ੍ਹਾਂ ਹੀ ਪਏ ਰਹਿੰਦੇ, ਛਾਬਰ ਕੋਈ ਤਾਂ ਮੂੰਹ ਖੋਲੋ ਤੇ ਫੇਸ ਸਲਾਬੇ ਹੁੰਦੇ, ਉਸ ਤਰ੍ਹਾਂ ਨਹੀਂ ਹੁੰਦੇ। ਅੱਛਾ, ਇਹ ਕਿਹੜੀ ਚੀਜ਼ ਆ ਵਿੱਚ? ਉਹ ਨਾ ਇੱਕ ਛੋਟਾ ਜਿਹਾ ਬੱਚਾ ਸੀਗਾ, ਉਹ ਕੰਘੇ ਤੇ ਪੌਣੀਆਂ ਵੇਚਦਾ ਸੀ। ਅੱਛਾ, ਦੋ ਤਿੰਨ ਦਫਾ ਮੇਰੇ ਕੋ ਆਇਆ, ਛੋਟਾ ਜਿਹਾ ਸੀ। ਛੋਟਾ ਜਿਹਾ? ਹਾਂ, ਕਹਿੰਦਾ ਭਾਈ ਲੈ ਲਾ, ਭਾਈ ਲੈ ਲਾ। ਕਹਿੰਦਾ ਮੈਂ ਤੂੰ ਕੋ ਅੱਗੇ ਵੀ ਆਇਆ, ਹੁਣ ਤੂੰ ਅੱਗੇ ਸਮਾਨ ਲੈਣ ਆ, ਸਬਜ਼ੀ ਸੁਬਜ਼ੀ ਤੇ ਭਾਈ ਲੈ ਲੈਣਾ। ਮੈਂ ਕਿਹਾ ਪਤਾ ਨਹੀਂ ਕਿਹੜੇ ਘਰ ਦਾ ਗਰੀਬ ਹੈ, ਮੈਂ ਉਹਦੇ ਕੋਲ ਲੈ ਲੈ। ਤਿੰਨ ਕੰਘੇ ਫਿਆਜ਼ ਦੇ ਵੀ ਵਿੱਚ ਆ। ਕਿੱਥੇ ਆਉਂ ਮੈਂ ਤਾਂ ਨਹੀਂ ਇਹ ਤੇ ਲੋਸ਼ਨ ਆ, ਇਹ ਫਿਆਜ਼ ਦਾ। ਤੁਸੀਂ ਇੱਕ ਲੋਸ਼ਨ ਲੈਵਾਂਗੇ? ਮੈਂ ਜਾਣਾ ਨਾ, ਫਿਰ ਉਸ ਦਿਨ ਸਮਾਨ ਦੂਆ ਵੀ ਲਿਆਉਣਾ, ਫਿਰ ਨਾਲ ਲੈ ਲਾਂਗੇ। ਨਹੀਂ, ਤੁਸੀਂ ਇਹ ਪੌਂਜ ਵਾਲਿਆਂ ਦਾ ਲੋਸ਼ਨ ਲਿਆਉਂਦੇ ਤਾਂ 400 ਰੁਪਏ ਦਾ। 400 ਰੁਪਏ ਤਾਂ ਕਿ ਬੱਚੇ ਸਕੂਲ ਜਾਂਦੇ ਆ ਨਾ। ਚਲੋ ਮੈਂ ਲਿਆਉਂਗਾ। ਆ ਨਾ ਰਸਾਂ ਵਾਲੇ ਪੈਕਟ ਦੇਖੋ, ਇਹਦੇ ਚ ਹੋਣਾ। ਅੱਛਾ, ਖੁਸ਼ਕੀ ਬਹੁਤ ਜ਼ਿਆਦਾ ਆ ਨਾ। ਤੇ ਇਸ ਲਈ ਫਿਰ ਨਾ ਲਗਾਉਣਾ ਪੈਂਦਾ। ਮੇਰੇ ਦੇਖੋ ਹੱਥ ਕਿੰਨੇ ਖੁਸ਼ਕ ਹੋਏ ਆ। ਚਲੋ ਸ਼ੁਕਰ ਆ ਪਾਲਿਸ਼ ਤੇ ਲੈ ਆਇਆ, ਦੇਖ ਕੇ ਚੈੱਕ ਕਰਕੇ ਲੈਣੀ ਸੀ। ਨਹੀਂ ਇਹ ਸਹੀ, ਉਸ ਦਿਨ ਤੁਸੀਂ ਅੱਡੇ ਤੋਂ ਲਿਆਏ ਸੀ, ਉਹ ਸਾਰੀ ਸੁੱਕੀ ਨਿਕਲੀ ਸੀ। ਉਹ ਜਿਹੜੀ ਪਈ ਪਈ ਵਿਕੇ ਨਾ, ਫਿਰ ਸੁੱਕ ਜਾਂਦੀ। ਹਾਂਜੀ, ਤੁਹਾਨੂੰ ਪਤਾ ਵੀ ਬੱਚਿਆਂ ਦੇ ਨਾ ਸ਼ੂਜ਼ ਤੇ ਪਾਲਿਸ਼ ਕਰਨੇ ਪੈਂਦੇ ਆ। ਤੇ ਜਦੋਂ ਉਹਦੇ ਕੋਲ ਮੈਂ ਸਮਾਨ ਲੈ ਲਿਆ ਨਾ, ਉਹ ਕਹਿੰਦਾ ਭਾਈ ਮੇਰੀ ਕਿਸਮਤ ਪੈਸੇ ਸੀਗੇ ਨਾ, ਦੇਖਿਆ ਮੈਨੂੰ ਮਿਲ ਗਏ ਨਾ। ਕਿੱਥੇ ਕੰਗੇ? ਇਹਦੇ ਵਿੱਚ ਹੀ ਪਾਏ ਸੀ ਮੈਂ। ਕਿਤੇ ਸੈੱਟ ਤਾਂ ਨਹੀਂ ਆਏ? ਨਹੀਂ, ਗਿਰਨੇ ਕਿਹੜੀ ਜਗ੍ਹਾ ਤੇ ਸੀ, ਗਿਰੇ ਤੇ ਨਹੀਂ ਨੇ। ਹੁਣ ਇਹ ਤੇ ਕਿਤੇ ਸਮਾਨ ਪਿਆਜ਼ ਭਾਈ ਕੋ ਸ਼ਾਪਰ ਜਾਂ ਤੇ ਉਹਦੇ ਚਲ ਗਿਆ, ਦੇਖ ਲੈਂਦੇ। ਦੇਖ ਲੈਂਦੇ ਟਮਾਟਰ ਮਿਰਚਾਂ, ਚਲੋ ਸਹੀ ਆ, ਬੋਚਾਂਗਾ ਕਿ ਤਾਂ ਮਿਰਚਾਂ ਖਤਮ ਹੋਈਆਂ ਸੀ, ਟਮਾਟਰ ਵੀ ਖਤਮ ਹੋਏ ਸੀ, ਅਦਰਕ ਵੀ ਲਿਆ। 100 ਰੁਪਏ ਦਾ ਲੈ ਕੇ ਆਵਾਂ, ਕਾਫੀ ਸਹੀ ਆ, ਬਹੁਤ ਸ਼ਾਪਰ ਚ ਰੱਖਣਾ ਵਾ, ਸ਼ਾਪਰ ਚੋਂ ਨਿਕਾਲ ਲਈਏ, ਅਦਰਕ ਖਰਾਬ ਹੋ ਜਾਂਦਾ। ਆਲੂ ਨਵੇਂ ਲੈ ਕੇ ਆ, 1 ਕਿਲੋ ਇਹ ਵੀ ਮਿਲਿਆ। ਚਲੋ ਅੱਛਾ, ਕੋਈ ਨਹੀਂ, ਜੇ ਪਕਾਣੀ ਹੋਵੇ ਪਕਾ ਲਾਂਗੇ, ਬਾਕੀ ਫਿਰ ਲਾਲਾ ਆਏ ਉਹਨਾਂ ਨੂੰ ਦੇ ਦਾਂਗੇ, ਉਹ ਲੈ ਜਾਣਗੇ। ਚਲੋ ਸਹੀ ਆ, ਆ ਰੱਖ ਲਓ ਸਮਾਨ। ਤੇ ਮੈਂ ਕੇਲੇ ਮੋਟਰਸਾਈਕਲ ਨਾਲ ਇਸ ਤਰ੍ਹਾਂ ਹੋ ਗਏ ਆ, ਟੰਗੇ ਸੀ ਨਾਲ, ਬਾਕੀ ਸਮਾਨ ਤਾਂ ਮੈਂ ਪਿੱਛੇ ਇੱਕ ਕੇਲੇ ਮੋਟਰਸਾਈਕਲ ਦੇ ਨਾਲ ਨਾ ਗੀ ਵਾਲੀ ਬਾਲਟੀ ਪਕੜੀ ਸੀ। ਇਹ ਸ਼ਾਪਰ ਚ ਕੱਢ ਲਓ ਨਾ, ਇੱਡੇ ਸੋਹਣੇ ਲੈ ਕੇ ਆਇਆ ਸੀ ਵੈਸੇ, ਦੇਖ ਕੇ ਇਹ ਵੀ ਨਾਲ ਲੱਗ, ਇਹ ਖਰਾਬ ਨਹੀਂ, ਇਹ ਨਾਲ ਲੱਗ ਗਏ ਤੇਰੇ ਨਾ ਮੋਟਰਸਾਈਕਲ ਸੇਫ ਕਰ ਦੇਣਾ, ਤਾਂ ਹੀ ਫਿਰ ਦੇਖੋ ਸੀ ਉਹਨਾਂ ਦੀ ਹਾਲਤ। ਮੈਂ ਟੋਕਰੀ ਫੜਾਉਂਦਾ ਤੁਹਾਨੂੰ, ਲੂਦਾ ਨਿਕਲ ਗਿਆ। ਮੈਂ ਸਹੀ ਕਰ ਦੂੰ, ਜਿਹੜੇ ਖਰਾਬ ਆ ਨਾ ਉਹ ਸੈੱਟ ਕਰ ਦੂੰ। ਮੈਂ ਇਸ ਬੇਟੇ ਦੇ ਫੇਵਰਟ ਆ, ਕੇਲੇ ਸਾਰੇ ਖਰਾਬ ਹੋ ਗਏ, ਫਿਰ ਕੇਲੇ ਵੀ ਹੁਣ ਕਾਫੀ ਮਹਿੰਗੇ ਹੋ ਗਏ। ਅੱਛਾ, 150 ਰੁਪਏ ਦਰਜਨ। ਅੱਛਾ, ਇਹਨਾਂ ਨੂੰ ਮੈਂ ਹੁਣ ਨਾ ਸਹੀ ਕਰ ਦੀ। ਚਲੋ ਬਾਕੀ ਸਮਾਨ ਵੀ ਕੱਢ ਲਓ ਬਾਹਰ। ਕੱਚਾ ਕੱਚਾ ਤੁਸੀਂ ਦੇਖ ਕੇ ਥੋੜੇ ਜਿਹਾ ਲੈਣੇ ਸੀ ਨਾ, ਉਹ ਖਾਣੇ ਦਾ ਮਜ਼ਾ ਕੋਈ ਨਹੀਂ। ਇਹ ਕੇਲੇ ਤਾਂ ਬੜੇ ਜ਼ਬਰਦਸਤ ਸੀਗੇ, ਮੋਟਰਸਾਈਕਲ ਨਾਲ ਲੱਗਦੇ ਨੇ ਨਾ, ਫਿਸਦੇ ਰਹੇ ਫੇ ਸਮਾਨ ਨਾਲ, ਹੋਰ ਵੀ ਟੰਗੇ ਆ ਸੀ ਤਾਂ ਕਰਕੇ ਥੋੜੇ ਜਿਹਾ ਨਾ, ਫਿਰ ਉਹ 2 ਦਿਨ ਕੱਢ ਜਾਂਦੇ ਆ, ਫਿਰ ਮੋਇਸ ਦੇ ਕੋਈ ਪਏ ਹੋਣ, ਫਿਰ ਮੋਇਸ ਖਾ ਲੈਂਦਾ ਰਹੇਗਾ, ਚੋਗਾ ਚੋਗਦੇ ਆਂਦੇ ਆ। ਆ ਥੋੜੇ ਸਮਾਨ ਲਿਆ, ਬਾਕੀ ਮੈਂ ਕਿਹਾ ਪੈਨਸਲਾਂ ਲੈਣਾ ਸੀ ਤਾਂ ਪੈਨਸਲਾਂ ਉਹਨੇ ਖਤਮ ਵੀ ਕਰ ਲਈਆਂ। ਮੈਂ ਕਿਹਾ ਫਿਰ ਮੈਂ ਜਾਣਾ ਨਾ 2-3 ਦਿਨਾਂ ਤੱਕ, ਫਿਰ ਬਕਾਇਆ ਮੈਂ ਸਮਾਨ ਆਪ ਲੈ ਕੇ ਆਉਂਗਾ। ਚਲੋ ਸਹੀ ਆ, ਪੈਨਸਲਾਂ ਬਥੇਰੀਆਂ ਉਹ ਮਕਾਉਂਦੇ ਆ, ਹੁਣ ਤਾਂ ਘੁਮਾ ਕੇ ਆਉਂਦਾ ਸੀ ਬਾ, ਫਿਰ ਵੀ ਸਮਝਦਾਰ ਰੱਖ ਲੈਂਦੇ। ਅੱਛਾ, ਚਾਹ ਦਾ ਘੁੱਟ ਬਣਾਓ। ਤੁਸੀਂ ਇਹ ਕਿਤਾਬਾਂ ਕਾਪੀਆਂ ਕਾਪੀਆਂ ਲਿਆਉਂਦੀਆਂ, ਇਹ ਹੀ ਬਾ ਲੈ ਲਓਗੇ ਨਾ, ਮੂਵੀ ਵਾਸਤੇ ਹੋਰ ਲਿਆਉਂਗਾ। ਇਹ ਤਾਂ ਚਲੋ ਹਿਫਾ ਦੇ ਕੰਮ ਆ ਜਾਣੀ, ਇਹ ਮੋਟੀਆਂ ਕਾਪੀਆਂ ਵਾ। ਹਾਂ, ਮੋਇਸ ਬੇਟੇ ਵਾਸਤੇ ਥੋੜੀ ਜੀ ਲੈਣੀਆਂ ਸੀ, ਮੋਈ ਬੈਠ ਵਾਸਤੇ ਮੈਂ ਇੱਥੋਂ ਅੱਡੇ ਤੋਂ ਮੰਗਾ ਲਾਂਦਾ ਨਾ। ਹਾਂ ਚਲੋ, ਬਾਕੀ ਮੈਂ ਜਾਣਾ ਥੋੜੇ ਦਿਨਾਂ ਤੱਕ ਸ਼ਹਿਰ, ਫੇਰ ਹੋਰ ਲੈ ਕੇ ਕੰਮ ਆ ਜਾਂਦੇ ਨੇ, ਇਹਨਾਂ ਦੀਆਂ ਬੁੱਕਾਂ ਪੋਸਟਾਂ ਕਿ ਸਾਡੇ ਤੋਂ ਚੀਜ਼ਾਂ ਕਰਵਾ ਲੈਂਦੇ ਆ। ਦੇਖ ਲਾਂ ਮੈਂ ਇੱਕ ਵਾਰੀ। ਚਲੋ ਦੇਖ ਲਓ, ਹੁਣ ਉਹਨਾਂ ਕੇ ਸੰਭਾਲ ਕੇ ਰੱਖੇ। ਜਾਂ ਪਾ ਦੇ ਪੁੱਫਣ ਜੱਫੀ। ਹਾਂ, ਤੇਰਾ ਪੁੱਤ ਵੀ ਜੱਫੀ ਪਤਾ, ਮੈਂ ਸਕੂਲੇ ਜਾਣ ਲੱਗੇ 20 ਰੁਪਏ ਸਾਰੇ ਦਿੱਤੇ, ਮੈਂ ਖਾ ਲੂੰ ਕੋਈ ਨਾ, ਨਾ ਹੀ ਜਿਹੜੇ ਸਾਰੇ ਦਿੱਤੇ ਸਾਨੂੰ ਲੈ ਲੈ, ਕੱਢ ਸਾਡੇ ਪੈਸੇ ਕੱਢ। ਇਹ ਰੂਸੀਆ ਆਇਆ ਸੀ, ਉਹ ਹਮਨਾ ਨੂੰ ਲੈ ਦੇਣੇ। ਨਹੀਂ ਮੇਰਾ ਪੁੱਤ ਕਾਰ ਵੀ ਚਲਾ ਲੈਂਦਾ, ਪਾਣੀ ਸਾਰਿਆਂ ਤੁਹਾਡੀਆਂ ਬੋਤਲਾਂ ਭਰੀਆਂ ਪਈਆਂ, ਮੈਂ ਕਿੱਦਾਂ ਦੇਵਾਂ? ਫਿਰ ਕਹਿੰਦਾ ਕਿ ਸਾਡੀ ਪਲੇਟ ਛੇਤੀ ਛੇਤੀ ਵਿਹਲੀ ਕਰੋ, ਕਿਉਂਕਿ ਮੰਮਾ ਨੇ 12 ਸਾਲ ਚੈੱਕ ਕਰਨਾ ਸੀ।
ਚਾਹਦਾ ਦੀਦੀ ਚੈੱਕ ਕਰਨਾ ਤੇਰੀ ਉਹ ਜੀ ਨੀਅਤ ਖਰਾਬ ਨਹੀਂ ਅੱਛਾ ਆਪਣੀ ਕੋਈ ਵੀ ਹੋਵੇ ਨਾ ਇਹਨਾਂ ਕਹਣਾ ਮੈਂ ਜਿੰਦੇ ਰਹਾ ਪਾ ਜਿੱਦਾਂ ਜ਼ਿਆਦਾ ਕੇਲੇ ਲੈ ਕੇ ਆਇਆ ਉਹ ਕਿੰਨੇ ਕਿਹਨੇ ਖਾਣੇ ਮੈਂ ਹੀ ਸਾਰੇ ਖਾ ਲੈਣੇ ਕਿ ਮੰਮ ਜੀ ਖਾ ਲਿਓ ਅੱਧੇ ਤਾਂ ਮੋਟਰਸਾਈਕਲ ਦੇ ਨਾਲ ਫਿਸ ਗਏ ਕੇ ਆਂਟੀ ਨੂੰ ਕੇਲੇ ਖਵਾਓ ਜ਼ਿਆਦਾ ਫੁੱਫੋ ਨੂੰ ਆਂਟੀ ਨੂੰ ਜਿਹੜੀ ਪੜੀ ਹੋ ਗਏ ਹਾਂ ਪਟਾਕਾ ਮਾਰਿਆ ਨਾ ਤੇ ਫਿਰ ਲੈ ਲਈ ਫੁੱਫੋ ਕਿ ਕੁਛ ਵੀ ਨਹੀਂ ਹੁੰਦਾ ਅੱਲਾ ਦੀ ਸਪੁਰਦ ਤੇ ਮਾਮੂ ਜੀ ਅੱਲਾ ਦੀ ਸਪੁਰਦ ਹੁਣ ਤਾਂ ਮੋਈਜ਼ ਨੂੰ ਅੱਡੇ ਤੇ ਲੈ ਕੇ ਜਾਵਾਂਗੇ ਤਾਂ ਤਾਂ ਖੁਸ਼ ਹੋਊਗਾ ਨਹੀਂ ਤੇ ਮੋਈਜ਼ ਨੂੰ ਗੱਲ ਕੋਈ ਨਹੀਂ ਹੋਣੀ ਮੋਈਜ਼ ਦੀ ਤਾਂ ਕਟਿੰਗ ਦੇ ਵੀ ਕਰਨੀ ਹੋਣੀ ਹੈ ਜਿਹੜਾ ਉਹ ਬੜਾ